ਕਿੱਦਾਂ ਕੁਲਦੀਪ ਸਿੰਘ ਜੀ, ਕੀ ਹਾਲ ਹੈ? ਬੜਾ ਵਧੀਆ ਜੀ। ਅੱਜ 6 ਮਹੀਨੇ ਹੋ ਗਏ ਨਾ ਆਪਣੇ ਆਪਰੇਸ਼ਨ ਕੀਤਿਆਂ। ਬਿਲਕੁਲ weight loss ਦਾ। ਹਾਂਜੀ ਹੋ ਗਈ। ਤੇ ਪਹਿਲਾਂ ਆਪਣੀ ਇੰਟਰੋਡਕਸ਼ਨ ਦਿਓ, ਤੁਸੀਂ ਕਿੱਥੋਂ ਆਏ ਹੋ, ਕਿੰਨਾ weight ਸੀ, ਕਿੱਦਾਂ ਫੀਲ ਕਰਦੇ ਹੋ? ਮੈਂ ਜੀ ਅੰਮ੍ਰਿਤਸਰ ਤੋਂ ਆਇਆ ਅੰਮ੍ਰਿਤਸਰ ਤੇ ਮੇਰਾ weight ਹੈਗਾ ਸੀ 137 kg ਤੇ ਮੈਂ ਆਰਟ ਦਾ ਕੰਮ ਕਰਦਾ ਹਾਂ ਤੇ ਮੇਰਾ ਪਿੰਡ ਹੈਗਾ ਚਾਟੀਵਿੰਡ। ਓਕੇ। ਤੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ weight ਤੋਂ। ਜਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਐਫਐਮ ਦੇ ਸੋਰਸ ਤੋਂ ਪਤਾ ਲੱਗਾ ਸੀ ਕਿ ਆਪਰੇਸ਼ਨ ਹੁੰਦਾ ਵਾ ਇੱਥੇ, ਠੀਕ ਹੈ। ਤੇ ਮੈਂ ਸਤੰਬਰ ਦੇ ਵਿੱਚ ਪਹਿਲੀ ਵਾਰ ਆਇਆ ਸੀ ਇੱਥੇ ਹਸਪੀਟਲ। ਮੈਂ ਸਾਰਾ ਸਮਝ ਕੇ ਗਿਆ, ਫਿਰ ਮੈਂ ਆਪਣੀ ਫੈਮਿਲੀ ਨੂੰ ਸਮਝਾਇਆ, ਦੱਸਿਆ ਤੇ ਉਸ ਤੋਂ ਬਾਅਦ ਮੈਂ 3-4 ਮਹੀਨੇ ਜਦੋਂ ਮੇਰਾ ਆਪਣਾ ਟਾਈਮ ਨਾ ਲੱਗਾ, ਮੈਂ ਫਰਵਰੀ ਦੇ ਵਿੱਚ ਤੇ ਕਿੰਨਾ ਭਾਰ ਸੀ ਉਸ ਵੇਲੇ? 137 ਕਿਲੋ। ਤੇ ਅੱਜ ਕਿੰਨਾ? ਅੱਜ ਮੇਰਾ ਹੈਗਾ ਜੀ 100 ਤੇ 7 ਕਿਲੋ 6 ਕਿਲੋ। ਚਲੋ 6 ਮਹੀਨੇ ਹੋਏ ਆ, ਮੈਨੂੰ ਲੱਗਦਾ ਹੈ ਤਾਂ 30-35 ਕਿਲੋ ਭਾਰ ਹੋ ਕਰ ਮੈਂ 25 ਕਿਲੋ ਮੈਂ ਤੇ ਵੈਸੇ ਤੇ ਇੰਨੇ ਤਾਂ ਸੰਤੁਸ਼ਟ ਹਾਂ, ਕਿਉਂਕਿ ਮੇਰੀ ਦੇਖੋ ਮੈਂ ਕਦੀ ਵੀ ਟੀ-ਸ਼ਰਟ ਵਗੈਰਾ ਨਹੀਂ ਪਾਉਂਦਾ, ਕਿਉਂਕਿ ਉਹ ਮੇਰੇ ਪਹਿਲੀ ਗੱਲ ਤਾਂ ਮੇਰੇ ਸਾਈਜ਼ ਹੀ ਨਹੀਂ ਮਿਲਦੀ। ਅੱਛਾ, ਠੀਕ ਹੈ ਨਾ। ਤੇ ਦੂਸਰੀ ਗੱਲ ਹੈ ਕਿ ਕੱਪੜਾ ਵੀ ਉਹੀ ਪਾਵਾਂਗੇ ਜਿਹੜਾ ਫੱਬੂਗਾ, ਤੇ ਕੁੜਤਾ ਜਿਹਾ ਪਾਉਂਦਾ ਸੀਗਾ, ਅੱਜ ਤੁਸੀਂ ਦੇਖ ਲਓ। ਤੇ ਹੁਣ ਤੁਸੀਂ ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਡੇ ਕੋਲ ਪਹਿਲਾਂ ਨਹੀਂ ਸੀ ਹੁੰਦੀ, ਹੁਣ ਤੁਸੀਂ ਜ਼ਿਆਦਾ ਆਰਾਮ ਨਾਲ ਕਰ ਲੈਂਦੇ ਆ? ਮੈਂ ਜੀ ਵੇਖੋ, ਕੰਮ ਤਾਂ ਪਹਿਲਾਂ ਹੁੰਦਾ ਹੀ ਨਹੀਂ ਸੀ। ਹੁਣ ਤੇ ਮੈਂ ਜਦੋਂ ਤੁਰਿਆ ਫਿਰਦਾ, ਪਹਿਲਾਂ ਤਾਂ ਮੇਰਾ ਇੰਨਾ ਸੀ ਕਿ ਮੈਨੂੰ ਸਲੀਪਿੰਗ ਓਪੀਨੀਅਨ ਸੀ ਤੇ ਉਹਦੇ ਕਰਕੇ ਮੈਨੂੰ ਬੈਠਾ ਜਿੱਦਾਂ ਆਪਾਂ ਗੱਲ ਕਰਦੇ ਹਾਂ, ਇੰਨੇ ਟਾਈਮ 'ਚ ਨੀਂਦ ਆ ਜਾਂਦੀ ਸੀ। ਗੱਡੀ ਚਲਾਉਂਦਿਆਂ ਵੀ ਕੋਈ ਦਿਨ ਇਹੋ ਜਿਹਾ ਨਹੀਂ ਜਿਸ ਦਿਨ ਮੈਂ 1 ਜਾਂ 2 ਰਕਸ਼ੇ ਵਾਲੇ ਜਿਹੜੇ ਚੁੱਕਦਾ ਨਹੀਂ, ਕਿਉਂਕਿ ਮੈਂ ਸਲੋ ਚਲਾਉਂਦਾ ਸੀਗਾ ਤੇ ਤਾਂ ਨਹੀਂ ਚਲਾਉਂਦਾ ਕਿ ਮੈਨੂੰ ਨੀਂਦ ਆਉਂਦੀ ਹੈ। ਠੀਕ ਹੈ, ਹੁਣ ਮੈਂ ਜਿੰਨਾ ਮਰਜ਼ੀ ਸਫ਼ਰ ਕਰ ਲਾਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਜੇ ਤੁਹਾਡੇ ਕੋਲ ਕੋਈ ਸਲਾਹ ਲੈਣਾ ਚਾਹੇ ਇਸ weight loss ਦੀ, ਤੁਸੀਂ ਆਪਣਾ ਨੰਬਰ ਦੱਸ ਸਕਦੇ ਹੋ, ਤੁਸੀਂ ਸਲਾਹ ਦੇ ਸਕਦੇ ਹੋ? ਬਿਲਕੁਲ ਜੀ, ਨੰਬਰ ਦੇ ਸਕਦਾ ਜੀ। ਮੇਰਾ ਨੰਬਰ ਹੈ 8872221111 8872221111। ਇੱਕ ਨੰਬਰ ਹੋ ਰਿਹਾ ਮੇਰਾ 8801611111। ਮੈਂ ਬੇਝਿਜਕ ਹਰ ਟਾਈਮ ਇਹਦੀ ਸਲਾਹ ਦੇ ਸਕਦਾ, ਠੀਕ ਹੈ, ਕਿਉਂਕਿ ਮੈਂ ਜੋ ਫੀਲ ਕਰ ਰਿਹਾ, ਮੈਂ ਆਪਣਾ ਐਕਸਪੀਰੀਅੰਸ ਦੱਸ ਸਕਦਾ ਕਿ ਮੈਂ ਇੰਨਾ ਠੀਕ ਹਾਂ ਕਿ ਮੈਂ ਆਪਣੀ ਜ਼ਿੰਦਗੀ, ਹਰ ਇੱਕ ਬੰਦਾ ਮੈਨੂੰ ਆਉਂਦਾ ਸੀ ਕਿ 10 ਸਾਲ ਜ਼ਿੰਦਗੀ ਵੱਧ ਜੀਂਗਾ। ਮੈਂ 6 ਮਹੀਨਿਆਂ 'ਚ ਆਪਣੀ ਜ਼ਿੰਦਗੀ ਜਿਹੜੀ ਆ 10 ਸਾਲ ਦੇ ਬਰਾਬਰ ਵੱਧ ਕੇ ਜੀਣੀ ਆ, ਖੁਸ਼ੀ ਦੀ ਜੀਣੀ। ਚਲੋ ਗੁੱਡ। ਠੀਕ ਹੈ ਨਾ, ਸਭ ਤੋਂ ਵੱਡੀ ਗੱਲ ਇਹੋ ਹੀ ਆ, ਬੰਦਾ ਕੋਹਣ। ਉਹ ਲੋਕਾਂ ਲਈ ਮੈਸੇਜ ਦਿਓ ਜਿਹੜੇ ਓਵਰਵੇਟ ਵਾ ਤਾਂ ਆਪਰੇਸ਼ਨ ਤੋਂ ਡਰਦੇ ਆ ਤੇ ਉਦਾਂ ਭਾਰ ਘਟਦਾ ਨਹੀਂ, ਖੁਰਾਕ ਘਟਾ ਕੇ ਜਾਂ ਵਰਜਿਸ਼ ਕਰਕੇ ਨਹੀਂ ਘਟਦਾ, ਉਹਨਾਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਆ? ਵੇਖੋ ਡਾਕਟਰ ਸਾਹਿਬ, ਮੈਂ ਵੀ ਇਹ ਤੋਂ ਪਹਿਲੋਂ ਇੱਕ ਸਿਰਫ ਡਰ ਜਿਹਾ ਹੁੰਦਾ ਏ, ਮੈਂ ਵੀ ਇਹ ਤੋਂ ਪਹਿਲੋਂ ਬੜੀ ਹਰਬਲ ਲਾਈਫ ਐਰਾ ਵਗੈਰਾ ਕੋਈ ਇਹੋ ਜਿਹਾ ਤਰੀਕਾ ਨਹੀਂ ਆ। ਮੈਂ 2-3-5 ਲੱਖ ਰੁਪਏ ਖਰਚਿਆ ਹੋਊਗਾ weight ਘਟਾਉਣਾ, ਠੀਕ ਹੈ, ਪਰ ਮੇਰਾ ਲਾਸਟ ਤੇ ਮਿੰਨੀ ਗੈਸਟ੍ਰਿਕ ਬਾਈਪਾਸ ਨਹੀਂ ਮੇਰਾ weight ਘਟਿਆ। ਤੇ ਮੈਂ ਤੇ ਗੱਲ ਨਾ ਕਿ ਜਿਹਦਾ ਕੋਈ ਫਰਕ ਹੀ ਨਹੀਂ ਹੈ। ਸਰੀਰ ਵੀ ਮੇਰੀ ਦੇਖੋ, ਬਲੱਡ ਸਰਕਲ ਜਿੱਦਾਂ ਕਿਸੇ ਦਾ ਬੰਦਾ ਨਾ ਤੇਜ਼ ਹੋ ਜਾਂਦਾ। ਮੇਰੀ ਪਹਿਲੀ ਗੱਲ ਤਾਂ ਸ਼ੂਗਰ ਸੀਗੀ, ਸ਼ੂਗਰ ਬਿਲਕੁਲ ਐਵੇਂ ਨਿਲ ਹੈ, ਠੀਕ ਹੈ ਜੀ। ਤੇ ਬਿਲਕੁਲ ਹੀ ਨਿਲ ਹੀ ਇੰਨੀ ਹੈ ਕਿ 80, 82 ਜਾਂ 90, 100 ਦੇ ਵਿੱਚ ਆਉਂਦੀ ਹੈ, ਤੋਂ ਆਪ ਹੁੰਦੀ ਨਹੀਂ, ਠੀਕ ਹੈ। ਬਿਲਕੁਲ ਜਿਹਨੂੰ ਸਹੀ ਸ਼ੂਗਰ ਆਉਂਦੇ ਉਹ ਆ। ਸਲੀਪ ਐਪਨੀਆ ਵੀ ਠੀਕ ਆ? ਸਲੀਪ ਐਪਨੀਆ ਤੇ ਡਾਕਟਰ ਸਾਹਿਬ ਮੈਨੂੰ ਐਂ ਯਾਦ ਤਾਂ ਗਾਇਬ ਹੋ ਗਿਆ, ਠੀਕ ਹੈ ਨਾ, ਜਿੱਦਾਂ ਹੁੰਦਾ ਹੀ ਨਹੀਂ ਹੁਣ, ਠੀਕ ਹੈ। ਘਰਾੜੇ ਐ ਜਾਂਦੇ ਤਾਂ ਕਦੀ ਮੈਂ ਮਾਰੀ ਨਹੀਂ ਦਿੱਤੀ, ਠੀਕ ਹੈ ਨਾ। 2-3 ਪ੍ਰੋਬਲਮ ਸੀਗੀਆਂ ਜਿਹੜੀਆਂ ਮੇਜਰ ਸੀਗੀਆਂ, ਕਿ ਘਰਾੜਿਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਸੀਗੀ, ਠੀਕ ਹੈ, ਕਿ ਮੇਰੇ ਪਰਿਵਾਰ ਦੇ ਜਿਹੜੇ ਮੇਰੇ ਲਾਗੇ ਵੀ ਨਹੀਂ ਸੀ ਰੋਕਦੇ, ਕਿ ਜਿਹੜਾ ਕੋਈ ਚਲੋ ਪਰਿਵਾਰ ਦੇ ਜਿਹੜੇ ਲਾਗੇ ਹੋਣਾ ਨਾ, ਜਿਹੜੇ ਗੈਸਟ ਆਉਂਦੇ ਹੁੰਦੇ ਸੀ ਘਰਾੜੇ ਬੜੇ ਮਾਰਨਾ, ਤੇ ਬਾਹਰ ਪਾ ਲੱਗਦਾ ਸੀ ਅੰਦਰ ਤੋਂ ਦੇਸ਼ ਨੂੰ। ਸਾਡਾ ਠੀਕ ਹੋ ਗਿਆ, ਗਾਇਬ ਹੋ ਗਏ ਜੀ, ਠੀਕ ਹੋ ਗਏ, ਗਾਇਬ ਹੀ ਹੋ ਗਿਆ, ਇਹਦਾ ਹੁੰਦਾ ਹੀ ਨਹੀਂ। ਚਲੋ ਮੈਨੂੰ ਬਹੁਤ ਚੰਗਾ ਲੱਗਾ, ਤੁਸੀਂ ਬਹੁਤ ਖੁਸ਼ ਹਾਂ ਤੇ ਮੈਨੂੰ ਪਤਾ ਤੁਸੀਂ ਵਿਟਾਮਿਨਸ ਵੀ ਆਪਣਾ ਅੱਜ ਲੈਣ ਆਏ ਹੋ, ਰੈਗੂਲਰ ਵਿਟਾਮਿਨਸ ਆਪਣੇ ਲੈਂਦੇ ਆ। ਬਿਲਕੁਲ ਜੀ। ਤੇ ਆਹੀ ਮੈਸੇਜ ਹੈ ਜੀ, ਜੇ ਤੁਸੀਂ ਆਪਰੇਸ਼ਨ ਕਰਾਉਣਾ, ਤੁਸੀਂ ਓਵਰਵੇਟ ਹੋ, ਤੁਹਾਡੇ ਡਾਈਟ ਐਕਸਰਸਾਈਜ਼ ਨਾਲ ਨਹੀਂ ਕਰਦਾ, ਤੁਸੀਂ ਜ਼ਰੂਰ ਹੈਲਪ ਲੈ ਸਕਦੇ ਹੋ। ਜਿਹੜੇ ਲੋਕੀ ਤੋਂ ਕਰਾ ਚੁੱਕੇ ਆ, ਤੁਸੀਂ ਉਹਨਾਂ ਨੂੰ ਕਾਲ ਕਰੋ, ਉਹਨਾਂ ਦੇ ਐਕਸਪੀਰੀਅੰਸ ਸ਼ੇਅਰ ਕਰੋ। ਬਸ ਇੱਕੋ ਕਮਿਟਮੈਂਟ ਆ, ਜਿਹੜੇ ਆਪਰੇਸ਼ਨ ਕਰਾਉਂਦੇ ਆ, ਤੁਸੀਂ ਜਿਹੜੀ ਸਪਲੀਮੈਂਟਰੀ ਡੋਜ਼ ਹੈ ਮਲਟੀਵਿਟਾਮਿਨ ਉਹ ਡੇਲੀ ਤੁਸੀਂ ਜ਼ਰੂਰ ਲੈਣੀ। ਮਲਟੀਵਿਟਾਮਿਨ ਮੈਂ ਬਿਲਕੁਲ ਰੂਟੀਨ ਨਾਲ ਲੈ ਜਾਵਾਂ ਤੇ ਮੈਂ ਬਹੁਤ ਬਿਹਤਰ ਫੀਲ ਕਰ ਰਿਹਾ। ਥੈਂਕ ਯੂ। ਤੇ ਮੈਂ ਜੰਮੂ ਹਸਪਤਾਲ ਦਾ ਧੰਨਵਾਦੀ ਇਹ ਨਹੀਂ ਕਿ ਮੈਂ ਆਪਰੇਸ਼ਨ ਕਰਾਇਆ ਹੈ, ਕਿ ਨਹੀਂ, ਮੈਨੂੰ ਇੱਕ ਜ਼ਿੰਦਗੀ ਵੱਖਰੀ ਦੇਤੀ ਆ, ਮੈਨੂੰ ਗਾਈਡ ਕੀਤਾ ਇਹਨਾਂ ਜੰਮੂ ਹਸਪਤਾਲ ਵਾਲਿਆਂ, ਜਿਹਦੇ ਕਰਕੇ ਮੈਂ ਰਾਜੀ ਹੋਇਆ।
ਨਹੀਂ ਤੇ ਮੰਮੀ ਨਹੀਂ ਸੀ ਚਾਹੁੰਦਾ ਕਿ ਮੈਂ ਕੋਈ ਆਪਣਾ ਆਪਰੇਸ਼ਨ ਕਰਾਵਾਂ, ਮੈਂ ਵੀ ਡਰਦਾ ਸੀਗਾ। ਪਰ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਗਾਈਡ ਕੀਤਾ, ਜਿਹਦੇ ਕਰਕੇ ਮੈਂ ਆਪਰੇਸ਼ਨ ਵਾਸਤੇ ਰਾਜੀ ਹੋ ਗਿਆ, ਮੇਰੇ ਪਰਿਵਾਰ ਨੂੰ ਗਾਈਡ ਕੀਤਾ। ਠੀਕ ਹੈ, ਪਰ ਮੈਂ ਅੱਜ ਬਹੁਤ ਖੁਸ਼ ਹਾਂ। ਥੈਂਕ ਯੂ ਜੀ।